सब तो तकड़ा टूरिस्ट पॉइंट मैं इतने देखा। इधर तुम ए भी रोटी रूटी ना खा के आयो है ना, नहीं अंदर जो मधाणी चलनी है फिर इन्हें हिलना ना मधा मरी टाकरे लियाओ सरों का तेल कौलियां पाओ साहब जी बोतियां बह के आए ने बोतियां वाले सरदार। वाहगुरु जी का खालसा वाहगुरु जी की फतेह। लेह लद्दाख की नुब्रा वैली आप घूम रहे हैं जी, तो जिन्होंने साड़ी पिछली वीडियो नहीं देखी जिदे असी इंडिया पाकिस्तान का बॉर्डर दिखाया तो लास्ट पिंड दिखाया जिहड़ा कि किसी टाइम पाकिस्तान दे विच हुंदा सी ते अज वह इंडिया दे विच आ। चार पिंड सी इहे जे जिहड़े पहला पाकिस्तान च हुंदे सी, बाद च इंडिया ने उन्हां उत्ते कब्जा कर लिया सी है ना। पिछली वीडियो जाके साड़ी चैक कर लिओ कल वाली, तो अज की वीडियो दे विच आपां तुहानूं दिखावांगे जी रेगिस्तान वह भी लद्दाख का। हुण तुसीं सैम डूनज़ करके जगह हुंदी है जिवें जिथे कि रेगिस्तान हुंदा पोते वगैरह भजदे ने, राजस्थान दा तुसीं सुणिया होणा, तुहानूं आपां लेह लद्दाख का दिखाउणे आ अज ठीक है। इतों की रेत बारे भी दिखाने की हिसाब किताब आ, इतों के बोत्या का भी दसद भी की हिसाब किताब आ। इतों के बोत्या का बोते मतलब उठ, कई पता नहीं होंगे जो अजक जवाक ने थोड़े जे मॉडर्न उन्होंने बोत्या का नहीं पता होंगे, उठ समझते हैं कैमल समझते हैं है ना जी। तो वह बोत्या आप मिलेंगे जाके तो उन्होंने सवारी करा, तो बोते डिफरेंस देखियो तुम बी जे राजस्थान के होंगे ने है ना बोते, तो जोड़े होंगे ने अपने इत्थे हुंदर दे विच उहदा फर्क देखो तुसीं। हुंदर विलेज की गल कर रहा मैं, ये चीज़ां तुहानूं हुंदर दे विच देखण नूं मिलणगियां दिसकिट तो सारा 6-7 किलोमीटर बाहरों बाहर आ के जदों आपां थांग विलेज नूं जाने जां पाकिस्तान के बॉर्डर वाली साइड नूं जाने आ। इधर सामने जिहड़ा तुसीं देख रहे हो ना ये सारा रेगिस्तान उहदा एंड तक आपां इक मेन पॉइंट लभणा जिथों खड़ के तुहानूं आपां चीज़ दिखा दईए। है ऊंट, है ऊंट वहां पे कैसे जाना है? ऊंट ऊंट नहीं है जहाँ पे जो कैमल, हाँ कैसे कैसे उधर एक मोड़ है, हाँ अच्छा जाना है ठीक ला बहना था भेजो ठीक है। तो आप राह पिछे छड़े आए थे थले नू जगह उतरती है उतों जगह तो उतों देखते हैं आप किधर नू जाना। इतों हुण आप राह लभना क्योंकि रेगिस्तान परले पासे आ है ना, शायद इतों कितों गली मुड़ती होगी, तो गलियां तो खासियां मुड़दियां ने, पक्की जी गली कोई भी नहीं हैगी, नुब्रा वैली है सारी ये थां थां ते तुहानूं बोर्ड लगे मिल जाणगे। इत्थे किसे बंदे नू पुछदे आ ओह आउंदा सामने सर भाई आता जवाक ही है यार जड़ा वो अपने बोते ऊंट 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 वो किधर से जाना है ले? हाँ अच्छा वो रास्ता जाता है वो आगे वाला, हाँ इधर में कटेगा तब इधर में कटेगा। अच्छा मैंने इधर वाला जाना है, हाँ इधर ही जाएगा। इधर कैफे अंग्रेज खड़े सी पिछे लिफ्टा मंगी जाते सी, अंग्रेज भी एडवेंचर ही करते रहते सारे दिहाड़ी वहाँ के पुत बाहरले देशों जहाज चढ़ के आ गए इतने लिफ्टा मंगी जाते हैं। हाँ जी है नहीं ना रूम नहीं वो बोते किधर ऊंट सीधा रूम तो मैंने डिस्किट में ले रखा है, तो इतने है कैंप वगैरह सारा कुछ है यार इतने तो आ देख रूम भी ने टेंट लाने टेंट भी मिल जू आप टेंट कटने आपते भी कट दो। तो आ जो मैं सूँ बॉर्डर दिखाया कल वाली वीडियो वो राह चाहते हैं चीज़ ठीक है, उत्थे तो तुम जाया करो सवेरे बॉर्डर से मुड़ते हुए बोत्या बैठे हो नलता शाम हो जे उत्थे रहना चलो फिर तो गल डिफरेंट आ, जे तुम मुड़ते हुए आने हो तो इतने शाम को आए बोत्या वाले कोल क्योंकि शाम का माहौल वखरा ही होंगे दिन तो फिर धुप बहुत होंगी है। लो जी शाम का टाइम हो गया 5:30 बजे का, मैं 5 बजे आना चाहता सी थोड़ा जहा नेरा हो गया कैमरे च लगता बैक कैमरे नाल ठीक आऊगी वीडियो, ठंड बहुत ज़्यादा है यार इतने
ਅਤੇ ਮੈਨੂੰ ਕੱਲ੍ਹ ਕਿਹਾ ਵੀ ਸੀ ਪਰ ਮੈਂ ਅੱਜ ਕੋਈ ਸਮਾਨ ਬੈਗ ਨਾਲ ਨਹੀਂ ਲੈ ਕੇ ਗਿਆ ਤਾਂ ਕਰਕੇ ਮੈਂ ਕੋਈ ਐਕਸਟਰਾ ਜੈਕਟ ਨਹੀਂ ਚੱਕੀ ਰਾਈਡਿੰਗ ਜੈਕਟ ਵੀ ਨਹੀਂ ਪਾਈ ਅੱਜ ਨੋਰਮਲ ਇੱਕ ਜੈਕਟ ਆ ਇੱਕ ਥੱਲੇ ਸਵੈਟ ਸ਼ਰਟ ਪਾਈ ਹੋਈ ਆ ਅਤੇ ਹੁਣ ਆਪਾਂ ਚੱਲਦੇ ਹਾਂ ਬੋਤਿਆਂ ਕੋਲ ਨਾਲੇ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਕੀ ਮਾਹੌਲ ਇੱਥੇ ਨਾਲੇ ਪਿਛਲੇ ਪਾਸੇ ਦੇਖੋ ਕਿੰਨਾ ਰੇਗਿਸਤਾਨ ਵਾਲਾ ਰੇਤਾ ਇਹ ਅਤੇ ਜਦੋਂ ਦਾ ਮੈਂ ਲੱਦਾਖ ਆਇਆ ਨਾ ਯਾਰ ਜਿੰਨੀ ਗੱਡੀ ਜਾਂ ਜਿੰਨਾ ਟੂਰਿਸਟ ਮੈਂ ਆਹ ਪੁਆਇੰਟ 'ਤੇ ਦੇਖਿਆ ਕਿਤੇ ਨਹੀਂ ਦੇਖਿਆ ਉਹ ਧੁਰ ਤੱਕ ਗੱਡੀਆਂ ਦੀ ਲਾਈਨ ਲੱਗੀ ਪਈ ਆ ਹੋਰ ਗੱਡੀਆਂ ਆਈ ਜਾਂਦੀਆਂ ਨੇ ਇੱਧਰ ਧੁਰ ਤੱਕ ਗੱਡੀਆਂ ਅਤੇ ਮੋਟਰਸਾਈਕਲ ਲੱਗੇ ਹੋਏ ਨੇ ਮਤਲਬ ਹੁਣ ਤੱਕ ਦਾ ਪਿਛਲੇ 10-12 ਦਿਨਾਂ ਦੇ ਵਿੱਚ ਸਭ ਤੋਂ ਤਕੜਾ ਟੂਰਿਸਟ ਪੁਆਇੰਟ ਮੈਂ ਇੱਥੇ ਦੇਖਿਆ ਇਧਰਲੇ ਪਾਸੇ ਆਹ ਪਤਾ ਨਹੀਂ ਕੀ ਆ ਵਾਟਰਫਾਲ ਜਾ ਓਏ ਉਹ ਤੇਰੀ ਓਏ ਖਾਸ ਇਕੱਠ ਇੱਧਰ ਦਾ ਲੱਦਾਖ ਵਾਲੀਆਂ ਡਰੈੱਸਾਂ ਪਾ ਕੇ ਤੁਸੀਂ ਫੋਟੋਆਂ ਖਿਚਾ ਲਓ ਆ ਇਧਰਲੇ ਪਾਸੇ ਆ 200 ਰੁਪਇਆ ਪਰ ਕੋਸਟਮ ਆ ਡਰੈੱਸਾਂ ਪਈਆਂ ਨੇ ਇੱਥੇ ਠੀਕ ਆ ਅਤੇ ਫੋਟੋਆਂ ਖਿਚਾ ਲਓ ਫੋਟੋ ਤੁਹਾਨੂੰ ਫੋਟੋ ਦੇ ਮਨ ਖਰੇ ਅੱਡ ਲੈਂਦੇ ਹੋਣਗੇ ਕਿਉਂਕਿ ਡਰੈੱਸ ਦਿੰਦੇ ਤਾਂ ਇਕੱਲੇ ਪੈਸੇ ਆ ਵਿਆਹ ਕਿੰਨੀ ਸੋਹਣੀ ਚੀਜ਼ ਆ ਯਾਰ ਓਏ ਜਿਵੇਂ ਕਸ਼ਮੀਰ ਦੀ ਕੋਈ ਵੈਲੀ ਹੁੰਦੀ ਆ ਹੈ ਨਾ ਉਵੇਂ ਲੱਗ ਰਿਹਾ ਆਹ ਚੀਜ਼ ਵਧੀਆ ਲੱਗੀ ਮੈਨੂੰ ਠੀਕ ਆ ਇਹ ਟੂਰਿਸਟ ਪੁਆਇੰਟ ਠੀਕ ਆ ਭਾਈ ਬਾਕੀ ਤਾਂ ਸਾਰੇ ਕਿਤੇ ਰੋੜਾ ਰੱਪਾ ਮਿੱਟੀ ਘੱਟਾ ਇੱਥੇ ਥੋੜ੍ਹੀ ਜਿਹੀ ਸ਼ਾਂਤੀ ਇੱਥੇ ਤਾਂ ਬੰਦਾ ਤਿਆਰ ਤਿਊਰ ਜਿਹਾ ਹੋ ਕੇ ਆਵੇ ਫਿਰ ਧੁੱਪ ਹੁਣ ਸਿਰਫ ਸਾਹਮਣੇ ਉਹ ਪਹਾੜਾਂ ਪਹਾੜਾਂ 'ਤੇ ਰਹਿ ਗਈ ਠੀਕ ਆ ਆਹ ਥਾਂ ਦੇ ਉੱਤੇ ਧੁੱਪ ਜਿਹੜੀ ਪੈਣੀ ਸੀ ਉਹਦੇ ਉੱਚੇ ਪਹਾੜ ਨੇ ਉਹਨਾਂ ਨੇ ਸੂਰਜ ਢੱਕ ਲਿਆ ਪਿੱਛੇ ਵਧੀਆ ਖੁੱਲ੍ਹਾ ਬਣਿਆ ਹੋਇਆ ਠੰਡੀ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ ਅਤੇ ਇੱਧਰਲੇ ਪਾਸੇ ਭਾਈ ਤੀਰ ਕਮਾਨ ਦੇ ਨਾਲ ਨਿਸ਼ਾਨੇ ਲਾਉਣ ਵਾਲਾ ਹਿਸਾਬ ਕਿਤਾਬ ਜਾਪਿਆ ਬਾਈ ਯਾਰ ਕੀ ਕਿਆ ਰੇਟ ਹੈ ਇਸਕਾ ਕੈਸੇ ਦਿੱਤੇ ਹੋ ਜੀ 100 ਰੁਪਏ 5 ਸ਼ਾਟ ਠੀਕ ਹੈ 20 ਰੁਪਏ ਦਾ ਇੱਕ ਨਿਸ਼ਾਨਾ ਬਾਈ ਉਹ ਸਾਹਮਣੇ ਤੁਸੀਂ ਲਾਉਣੇ ਨੇ ਤੀਰ ਕਮਾਨ ਨਾਲ ਜ਼ਿਆਦਾਤਰ ਉਹੀ ਚੱਲ ਰਿਹਾ ਉਹ ਬਾਈ ਦੀ ਦੁਕਾਨ 'ਤੇ ਖਾਸਾ ਇਕੱਠ ਜਿਹਾ ਹੁਣ ਆਪਾਂ ਚੱਲਦੇ ਹਾਂ ਉਹ ਪਿਛਲੇ ਪਾਸੇ ਨੂੰ ਜਿੱਥੇ ਪੂਰਾ ਮੇਲਾ ਲੱਗਿਆ ਪਿਆ ਲਾਉਣਾ ਲਾਤਾ ਬਾਈ ਅਤੇ ਇੱਥੇ ਭਾਈ ਰੇਟ ਲਿਖਿਆ ਹੋਇਆ ਸੈਂਟਰਲ ਏਸ਼ੀਅਨ ਕੈਮਲ ਸਫਾਰੀ ਦੇ ਠੀਕ ਆ ਟਾਈਮਿੰਗ ਹੈਗੀ ਆ ਸਵੇਰੇ 9 ਤੋਂ ਲੈ ਕੇ 12 ਵਜੇ ਤੱਕ ਅਤੇ ਸ਼ਾਮ ਨੂੰ 3 ਤੋਂ ਲੈ ਕੇ 6 ਵਜੇ ਤੱਕ ਜਮ੍ਹਾਂ ਟਾਈਮ 'ਤੇ ਆਏ ਹਾਂ ਆਪਾਂ 5:30 ਹੋ ਗਏ ਟਿਕਟ ਲੈ ਲਈਏ ਪਹਿਲਾਂ ਕਿਤਨੇ ਕੀ ਹੈ 350 ਕਿਤਨੇ ਟਾਈਮ ਕੇ ਲੀਏ 15 ਮਿੰਟ ਕੇ ਆਸ ਪਾਸ ਮਤਲਬ 10-12 ਮਿੰਟ ਜਾਂ 17-18 ਮਿੰਟ 12-13 ਮਿੰਟ ਠੀਕ ਆ ਸ਼ੁਕਰੀਆ ਅਤੇ 15 ਮਿੰਟ ਦੇ ਆਸ ਪਾਸ ਕਹਿੰਦਾ ਸੀ ਮਤਲਬ ਟਾਈਮ ਘਟਾ ਕੇ ਦੱਸਿਆ ਬਾਈ ਨੇ ਕਹਿੰਦਾ 10-12 ਮਿੰਟ ਵੀ 10-12 ਮਿੰਟ ਦਾ ਟਾਈਮ ਲੱਗਣਾ ਮੈਨੂੰ ਬੋਤੇ ਦੇਖ ਕੇ ਹਾਸੀ ਆਈ ਜਾਂਦੀ ਇਹਨਾਂ ਦੇ ਬਈ ਇਹ ਰੇਗਿਸਤਾਨ ਦੇ ਜਹਾਜ਼ ਹੁੰਦੇ ਨੇ ਤਾਂ ਵਿਚਾਰੇ ਹੋਰ ਹੀ ਜਿਵੇਂ ਘੁੱਲੇ ਸ਼ਾਹ ਨਹੀਂ ਹੁੰਦਾ ਉਵੇਂ ਦਾ ਬੋਤਾ ਇਹਨਾਂ ਦਾ ਯਾਰ ਆਹ ਦੇਖੋ ਪਹਿਲਾਂ ਤੁਸੀਂ ਇਹਨਾਂ ਦੇ ਬੋਤੇ ਦੇਖੋ ਕਿਵੇਂ ਦੇ ਨੇ ਬਾਈ ਯਾਰ ਇਹ ਕਿਸ ਕੋ ਪਕੜਾਣੀ ਹੈ ਟਿਕਟ ਕੱਲਾ ਹੀ ਹੂੰ ਮੈਂ ਸਿੰਗਲ ਹੂੰ ਬੜਾ ਸਾਰਾ ਬੋਤਾ ਦੇਣਾ ਛੋਟਾ ਸਾ ਨਹੀਂ ਹਾਂ ਬੋਤੀ ਜੀ ਦੇ ਕੋਈ ਆਹ ਭਾਈ ਬੋਤਿਆਂ ਨੇ ਤੁਸੀਂ ਪਹਿਲਾਂ ਮੂੰਹ ਦੇਖ ਲਓ ਛੋਟੇ ਛੋਟੇ ਕੱਦ ਵਾਲੇ ਬੋਤੇ ਨੇ ਠੀਕ ਤੋਂ ਹੈ ਜੇ ਹੈਲੋ ਆਹ ਬਾਈ ਤਾਂ ਬੋਤੇ ਦੀ ਸਟਿਪਣੀ ਜੀ ਨਾ ਟੁੱਟੀ ਪਈ ਆ ਜੇ ਸਟਿਪਣੀ ਠੀਕ ਹੈ ਇਸਕੀ ਠੀਕ ਹੈ ਹੈਂ ਪਰਚੀ ਉਧਰ ਰੋ ਕਾਊਂਟਰ ਪਕੜਨਾ ਯਾਰ ਹੈਲੋ ਇਸਕੋ ਪਕੜੋ ਇਸਕੋ ਪਕੜ ਕਾਰਪੇਟ ਪਰ ਬੈਠੋ ਨਾ ਕਾਰਪੇਟ ਇਹ ਦੋ ਇਹ ਜੇਬ ਮੇ ਡਾਲੋ ਇਸ ਤਰ੍ਹਾਂ ਪਕੜੋ ਹੈਂ ਇਹ ਦੋਨੋਂ ਪਕੜੋ ਇਸਕੋ ਦੋਨੋਂ ਕੋ ਹਾਂ ਦੋਨੋਂ ਕੋ ਗਿਰ ਤੁਰ ਜਾਊਂਗਾ ਇੱਧਰ ਮੇਰੇ ਨਾਲ ਬੱਚਾ ਬੈਠਾ ਯਾਰ ਰੋਈ ਜਾਂਦਾ ਆਹ ਸਾਡੀ ਟੀਮ ਹੈ ਇੱਧਰਲੇ ਪਾਸੇ ਸਾਰੀ ਉਹ ਹੋ ਗਏ ਖੜੇ ਉਹ ਇੱਕ ਲਾਈਨ ਮੇ ਚਲੇਗੇ ਸਾਰੇ ਓਕੇ ਹੌਲੀ ਹੌਲੀ ਖੜਾ ਕਰਾਈ ਹਾਂ ਤੁਸੀਂ ਮੁੱਦਾ ਮਾਰਦੇ ਭਾਂਡਾ ਆਹ ਬਈ ਆਪਣੀ ਟੀਮ ਅੱਜ ਤੇ ਰੇਗਿਸਤਾਨ ਦੇ ਜਹਾਜ਼ ਕਿਹਾ ਜਾਂਦਾ ਸੀ ਇਹਨਾਂ ਨੂੰ ਇਹਨਾਂ ਦੇ ਦੋ ਨੇ ਕੁੱਬੜੇ ਯਾਰ ਇੱਕ ਤਾਂ ਕੁੱਬੜਾ ਆਹ ਵਾਲਾ ਹਨਾ ਇੱਕ ਆਹਦੇ ਪਿਛਲੇ ਪਾਸੇ ਜਿਵੇਂ ਦਰਵਾਸ ਦੇ ਲੱਗਿਆ ਹੋਇਆ ਨਾ ਇਹ ਅਫਗਾਨੀ ਬੋਤੇ ਨੇ ਇਹ ਸਾਰੀ ਟੀਮ ਸਾਡੀ ਚੱਲੀ ਆ ਇੱਧਰ ਆ ਬੱਚਾ ਛੋਟਾ ਜਿਹਾ ਓਏ ਓਏ ਓਏ
टक्कर ना मरवाओ। चलो जी सो जाए बसो ते धुरे बसो किच्चा बिना आ बच्चा मेरे नाल चल ले। हां उसे है ना उसके घर ते 6-6 महीने कहते एक बारी पानी पी लेना। 6-6 महीने नहीं कहते मुड़ के पानी मांगते ही ते ना ये तो दो कुबड़े ही ने। मैं कहना 12 महीने ही पानी मांगते होने ते जी कहावत नहीं हैगी सी भी बोते ते बैठे नूं कुत्ता पड़ लैंदा वह आ बोते ने भाई जो माड़ी किस्मत होवे कहिंदे बोते ते बैठे नूं कुत्ता नहीं पड़ लैंदा हुंदा आ बोते ने छोटे छोटे जी कुत्ते दा भी मूँह टाइम सिर पहुँच जांदा इहदे कोल। हुण इत्थे तां ठीक जा रहा है क्योंकि इत्थे थोड़ी जी मिट्टी पक्की आ वो गाह जाके ना रेगिस्तान आया ना दूजा रेता उत्थे भजूगा फड़ी लवा ऊना सने कैमरा लेके डिग पिए जिमें है ना गर्दन च सट्टी बैठा बेचारा इधरला वाला छोटा बच्चा यार फट्टड़ जे ने यार बेचारे ठीक जे नहीं है तरस जाऊंगा केरा पहना ती 10-12 मिनट की आ बेटा डरना नहीं है ठीक है डरी मैं आप जाना ना वो उत्थे तक गेड़ा कढ़ा के लियाणगे उन्हें कह देंगे भी वाला भजाई ना ए रस्सी पा के एक दूजे नाल बन्ने हुए ने चाहे तुसीं सिंगल बंदे हो या जिवें मर्जी हो जिहदे कोल थोड़ा जी करदा बोते दे मालक नूं जाके परची फड़ा दो उह तुहानूं सवारी करा देणगे। ਵਿੱਚ ਜੇ ਵੱਜੀਆਂ ਨੇ ਇੱਕ ਦੂਜੇ ਦੇ ਬੌਂਦਲੇ ਜੇ ਪਏ ਨੇ ਖਵਾਉਂਦੇ ਪਤਾ ਨਹੀਂ ਕੀ ਹੋਣਗੇ ਇਹਨਾਂ ਨੂੰ ਪਰ ਜੱਤ ਵਾਲੀ ਇਹਨਾਂ ਦੇ ਵਾਲੀ ਓਏ ਟੱਕਰੇ ਹੋਏ ਓਏ ਕੀ ਦੇਖੀ ਓਏ ਓ ਯਾਰ ਇਹਨੂੰ ਕੰਟਰੋਲ 'ਚ ਕਰ ਬੋਤਿਆਂ ਨੂੰ ਤੇਰੇ ਕਹਿਣੇ 'ਚ ਨਹੀਂ ਹੈਗੇ ਇਹ ਬੇਦਖਲ ਕਰਦੇ ਇਹਨਾਂ ਨੂੰ ਰੇਗਿਸਤਾਨ 'ਚੋਂ ਉਹ ਉੱਥੇ ਤੱਕ ਲੈਣ ਉੱਥੇ ਫਿਰ ਸਾਹਮਣੇ ਖੜਾ ਕੇ ਨਾ ਲੈਣ ਦੇ ਵਿੱਚ ਗਰੁੱਪ ਫੋਟੋ ਵੀ ਖਿੱਚਣਗੇ ਲੱਤਾਂ 'ਤੇ ਨਾ ਜਿਵੇਂ ਫਰਜ਼ੀ ਲਾਈ ਹੋਈ ਆ ਨਾ ਜਿਵੇਂ ਸਪੈਸ਼ਲ ਡਿਜ਼ਾਇਨ ਵਾਸਤੇ ਉਵੇਂ ਆ ਵਿਚਾਰਦੇ ਨੂੰ ਪਰ ਸਿੱਪਣੀਆਂ ਜਾਂ ਟੁੱਟੀਆਂ ਪਈਆਂ ਨੇ ਯਾਰ ਮੈਨੂੰ ਤਰਸ ਜਾਈ ਜਾਂਦਾ ਇਹਨਾਂ 'ਤੇ ਬਹਿ ਤਾਂ ਮੈਂ ਗਿਆ ਕੇਰਾ ਨਾਲੇ ਮੈਂ ਆਇਆ ਬੜੇ ਚਾਅ ਨਾਲ ਸੀ ਇੱਥੇ ਆ ਕੇ ਹੋਰ ਹੀ ਕੁਛ ਨਿਕਲਿਆ ਜਿਵੇਂ ਉਹੀ ਨਾ ਉੱਚੀ ਦੁਕਾਨ ਫੀਕਾ ਪਕਵਾਨ ਉਹ ਕੰਮ ਹੋ ਗਿਆ ਅਤੇ ਫੋਟੋਆਂ 'ਚ ਤਾਂ ਐਂ ਲੱਗਦੇ ਬਹੁਤੇ ਨਿਖਰੇ ਜੇ ਇੱਥੇ ਤਾਂ ਕੇਸੀ ਨਹਾਉਣ ਵਾਲੇ ਹੋਏ ਪਏ ਨੇ ਇਹ ਉਹ ਉੱਥੇ ਬਸ ਆ ਜਿੱਥੇ ਤਾਂ ਗੇੜਾ ਕਢਾਉਣਗੇ ਇਹ ਦੋਵਾਂ ਵਾਪਸ ਮੋੜ ਲੈਣਗੇ ਫੋਟੋ ਫਾਟੋ ਖਿਚਵਾ ਲਈ ਆਪਾਂ ਉਹਨਾਂ ਕੋਲੋਂ ਬਸ ਬੈਠਣ ਲੱਗੇ ਅਤੇ ਉੱਠਣ ਲੱਗੀ ਬਸ ਥੋੜ੍ਹਾ ਜਿਹਾ ਇਹ ਤੋਂ ਡਰ ਜਿਹਾ ਲੱਗਦਾ ਅਤੇ ਹੁਣ ਤਾਂ ਹੱਥ ਛੱਡ ਕੇ ਚਲਾਈ ਜਾਂਦੇ ਬੋਤਾ ਕਿ ਐਡੀ ਚੱਕਰ ਵਾਲੀ ਗੱਲ ਨਹੀਂ ਵਧੀਆ ਬਸ ਤੁਸੀਂ ਐਂ ਵੀ ਰੋਟੀ ਰੂਟੀ ਨਾ ਖਾ ਕੇ ਆਇਓ ਹੈ ਨਾ ਨਹੀਂ ਅੰਦਰ ਜਦੋਂ ਮਧਾਣੀ ਚੱਲਣੀ ਆ ਫਿਰ ਇਹਨੇ ਹਿੱਲਣਾ ਨਾ ਮਧਾਣੀ ਚੱਲੂ ਅੰਦਰ ਫਿਰ ਉਹਨੇ ਸਾਰਾ ਅਲਸੂ ਪਲਸੂ ਕੱਢ ਕੇ ਬਾਹਰ ਮਾਰਨਾ ਇਹ ਚੀਜ਼ਾਂ ਧਿਆਨ ਰੱਖਿਓ ਅਤੇ ਠੀਕ ਸੀ 350 ਰੁਪਏ 'ਚ 10 ਮਿੰਟਾਂ ਦੇ ਵਿੱਚ ਵਿਹਲੇ ਕਰਤਾ ਲਾਈਨ ਬਣਾਈ ਜਾਂਦੇ ਨੇ ਮਗਰ ਬਹੁਤ ਆਉਂਦੇ ਨੇ ਉਹਦੇ ਪਿਛਲੇ ਪਾਸੇ ਜ਼ਿੰਦਗੀ 'ਚ ਪਹਿਲੀ ਵਾਰੀ ਬੈਠਾ ਮੈਂ ਬੋਤੇ 'ਤੇ ਪਹਿਲੀ ਵਾਰੀ ਹਾਥੀ 'ਤੇ ਬੈਠਾ ਇੱਕ ਵਾਰੀ ਸਕੂਲ 'ਚ ਹੋਰ ਸਰ ਕੈਸੇ ਹੋ ਚਲੋ ਬਾਈ ਹੁਣ ਆਊਗੀ ਖਤਰੇ ਦੀ ਘੜੀ ਜਦੋਂ ਇਹਨੇ ਥੱਲੇ ਬਿਠਾਉਣਾ ਫੜ ਹੀ ਲਈਏ ਹੌਲੀ ਹੌਲੀ ਬਿਠਾਊਗਾ ਸਾਰਿਆਂ ਨੂੰ ਓਏ ਦੇਖੀ ਅਸੀਂ ਛਾਲ ਮਾਰ ਦੇਣਾ ਤਾਂ ਜ਼ਿਆਦਾ ਬੈਟਰ ਓਏ ਹੌਲੀ ਬਿਠਾਈ ਇਹਨੂੰ ਹੌਲੀ ਹੌਲੀ ਬਿਠਾਈ ਹੌਲੀ ਚਲ ਬਸ ਪਹਿਲੇ ਝੂਟਾ ਜਿਹਾ ਲੱਗਦਾ ਮੁੜ ਕੇ ਤਾਂ ਠੀਕ ਹੈ ਕੰਮ ਖੂਹਾਂ ਖੂਹਾਂ ਮੀਂਹ ਖੂਹਾਂ ਰਹਿ ਗਏ ਚਲੋ ਬਾਈ ਚਲੋ ਆ ਜਾਓ ਠੀਕ ਆ ਆ ਦੇ ਗਏ ਲਾਈਨ ਬਣਾਈ ਜਾਂਦੇ ਠੀਕ ਸੀ ਮਾਹੌਲ ਆ ਸੀ ਮੇਰੇ ਵਾਲਾ ਮੂੰਹ ਦੇਖੀ ਇਹਦਾ ਅਤੇ ਇੱਥੇ ਵਿਚਾਲੇ ਇੱਕ ਨਲਕਾ ਵੀ ਲਾਇਆ ਹੋਇਆ ਯਾਰ ਹੱਥਾਂ ਨੂੰ ਨਾ ਬਾਲ ਬੂਲ ਜੇ ਚਿੰਬੜ ਗਏ ਸੀ ਅਤੇ ਮੈਂ ਕੁਛ ਖਾਣਾ ਸੀ ਹੁਣ ਮੈਂ ਕਿਹਾ ਚੱਲ ਘਰੇ ਜਾ ਕੇ ਦੇਖਾਂਗੇ ਹੱਥ ਉੱਤੇ ਧੋ ਕੇ ਬਸ ਚੱਲਦੇ ਹਾਂ ਹੁਣ ਆਪਾਂ ਥੱਕ ਗਏ ਯਾਰ ਸਵੇਰ ਦੇ ਨਿਕਲੇ ਹੋਏ ਹਾਂ ਅਤੇ ਹੁਣ ਕੁਛ ਜਾ ਕੇ ਖਾਣੇ ਪੀਣੇ ਆ ਭੁੱਖ ਲੱਗੀ ਪਈ ਆ ਅਤੇ ਆਹ ਇਧਰਲੇ ਪਾਸੇ ਰੇਤਾ ਹੀ ਰੇਤਾ ਫੋਟੋ ਫੋਟੋ ਖਿਚਾਉਣੀ ਆ ਫੋਟੋਆਂ ਖਿਚਾ ਸਕਦੇ ਹੋ ਕਿਉਂਕਿ ਮੈਂ ਇਕੱਲਾ ਯਾਰ ਫਿਰ ਮੈਨੂੰ ਕੋਈ ਨਾ ਕੋਈ ਬੰਦਾ ਘੇਰਨਾ ਪੈਂਦਾ ਫੋਟੋ ਖਿਚਵਾਉਣ ਵਾਸਤੇ ਐਂ ਤਾਂ ਚੱਲ ਕੋਈ ਨਹੀਂ ਫੋਟੋ ਤਾਂ ਖਿੱਚ ਦਿੰਦਾ ਅਗਲਾ
ਪਰ ਪਹਿਲਾਂ ਮੈਨੂੰ ਥਾਂ ਪਸੰਦ ਆਉਂਦੀ ਆ, ਥਾਂ ਦੇ ਕੋਲ ਪਹਿਲਾਂ ਬੰਦਾ ਦੇਖਣਾ ਪੈਂਦਾ ਵੀ ਉੱਥੇ ਹੈਗਾ ਵੀ ਆ ਕੋਈ, ਫਿਰ ਜਾਈ ਗੱਲ ਬਣਦੀ ਆ। ਆਹ ਠੀਕ ਆ, ਰੇਤਾ ਦੇਖੋ ਤੁਹਾਨੂੰ ਦਿਖਾਵਾਂ ਥੱਲੇ, ਇਹ ਲੇਤੇ ਰੇਤੇ 'ਚ ਕਹਿੰਦੇ ਲੂਣ ਵੀ ਆ, ਅਤੇ ਬੋਤੇ ਕਹਿੰਦੇ ਇਸ ਨੂੰ ਵੀ ਚੱਟ ਚੁੱਟ ਲੈਂਦੇ ਨੇ, ਐਂ ਸੁਣਨ ਜੇ 'ਚ ਆਇਆ। ਬਾਕੀ ਪਤਾ ਨਹੀਂ ਭਾਈ ਕੀ ਖਾਂਦੇ ਪੀਂਦੇ ਹੋਣਗੇ। ਐਮ ਡੂਨਸ ਦੇਖ ਕੇ ਹੁਣ ਚੱਲਦੇ ਇੱਥੋਂ ਆਪਾਂ ਵਾਪਸ, ਸ਼ਾਮ ਦਾ ਟਾਈਮ ਹੋ ਗਿਆ 6:15। ਵੈਸੇ ਤਾਂ ਇਹਨਾਂ ਨੇ ਲਿਖਿਆ ਹੋਇਆ ਟਾਈਮਿੰਗ ਵੀ 6 ਬੰਦ ਕਰ ਦਿੰਦੇ ਨੇ, ਪਰ ਚੱਲੀ ਜਾਂਦੇ ਨੇ ਹਜੇ ਬਹੁਤੇ, ਅਤੇ ਪੀਕ ਸੀਜ਼ਨ ਦੀ ਗੱਲ ਹੁੰਦੀ ਆ ਜੇ ਲੋਕ ਆਈ ਜਾਂਦੇ ਨੇ ਯਾਰ, ਇਹਨਾਂ ਨੂੰ ਕੀ ਆ ਹਜੇ ਕਿਹੜਾ ਹਨੇਰਾ ਹੋ ਗਿਆ ਹੈ ਨਾ, ਬਈ ਹੋਰ ਇਹ ਆਪਦੀ ਦਿਹਾੜੀ ਪਾਲਣਗੇ। ਚੱਲ ਇੱਥੋਂ ਆਪਾਂ ਚੱਲਾਂਗੇ ਸਿਰਫ ਆਪਦੇ ਕਮਰੇ ਦੇ ਵਿੱਚ, ਅਤੇ ਰਾਹ ਦੇ ਵਿੱਚ ਭਰਵਾਉਣਾ ਤੇਲ, ਕਿਉਂਕਿ ਜਿਹੜੀ ਥਾਂ ਦੇ ਉੱਤੇ ਆਪਾਂ ਕੱਲ੍ਹ ਨੂੰ ਜਾਣਾ ਸ਼ਾਇਦ ਆਪਾਂ ਨੂੰ ਉੱਧਰ ਪੈਟਰੋਲ ਪੰਪ ਨਾ ਮਿਲੇ। ਬਾਕੀ ਮੈਂ ਜਾ ਕੇ ਹਜੇ ਸਰਚ ਕਰਨਾ ਵੀ ਕੀ ਹਿਸਾਬ ਕਿਤਾਬ ਉੱਧਰ ਦਾ, ਅਤੇ ਜਿਹੜੀ ਕੱਲ੍ਹ ਨੂੰ ਚੀਜ਼ ਦਿਖਾਉਣੀ ਆ ਜਾਂ ਫਿਰ ਪਰਸੋਂ ਜਿਹੜੀ ਚੀਜ਼ ਦਿਖਾਉਣੀ ਆ, ਖਤਰਨਾਕ ਥਾਵਾਂ ਨੇ ਉਹ ਵੀ। ਆਪਾਂ ਆ ਗਏ ਹਾਂ, ਅਤੇ ਕੱਲ੍ਹ ਤੁਹਾਨੂੰ ਆਪਾਂ ਡਿਸਕਿਟ ਦੇ ਵਿੱਚ ਮਿਨਿਸਟਰੀ ਦਿਖਾਵਾਂਗੇ। ਆਪਾਂ ਡਿਸਕਿਟ ਦੀ ਸਭ ਤੋਂ ਫੇਮਸ ਮਿਨਿਸਟਰੀ ਆ, ਲੱਦਾਖ ਦੀਆਂ ਸਭ ਤੋਂ ਪੁਰਾਣੀਆਂ ਮਿਨਿਸਟਰੀਆਂ ਦੇ ਵਿੱਚੋਂ ਇੱਕ ਮਿਨਿਸਟਰੀ ਆ ਉਹ, ਹੈ ਨਾ। ਅਤੇ ਬਾਕੀ ਬਹੁਤ ਯਾਰ ਉਹ ਇੰਟਰਸਟਿੰਗ ਜਿਹੀ ਚੀਜ਼ ਆ ਉਹ ਵੀ ਇੱਕ ਤਰ੍ਹਾਂ ਦੀ, ਹੈ ਨਾ। ਉਹਦਾ ਇਤਿਹਾਸ ਆ ਜਿਹੜਾ ਬੁੱਧ ਧਰਮ ਦੇ ਨਾਲ ਜੁੜਦਾ, ਉਹਨੂੰ ਮਾਤਰੇ ਬੁੱਧਾ ਕਹਿੰਦੇ ਨੇ। ਉਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਾਂ ਕਿ ਮਾਤਰੇ ਬੁੱਧਾ ਕੀ ਚੀਜ਼ ਆ, ਮੈਂ ਪਹਿਲਾਂ ਵੀ ਸ਼ਾਇਦ ਇੱਕ ਵੀਡੀਓ 'ਚ ਦੱਸ ਕੇ ਹਟਿਆ, ਅਤੇ ਜਿਹੜਾ ਕੋਈ ਉਹ ਵੀਡੀਓ ਨਹੀਂ ਦੇਖੀ ਤਾਂ ਇਹ ਵੀਡੀਓ ਦੇ ਵਿੱਚ ਸੁਣ ਲਿਓ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਅੱਜ ਪਹਿਲਾਂ ਆਪਾਂ ਇੱਥੋਂ ਚੱਲਦੇ ਹਾਂ, ਤੇਲ ਭਰਾ ਲਈਏ, ਟੈਂਕੀ ਫੁੱਲ ਕਰਵਾ ਲਈਏ। ਮੋਟਰਸਾਈਕਲ ਯਾਰ ਰਾਤ ਨੂੰ ਚੱਲਦੇ ਹੀ ਰਹਿੰਦੇ ਨੇ, ਚੱਲਦੇ ਹੀ ਰਹਿੰਦੇ ਨੇ, ਬਾਈਕਰ ਆਉਂਦੇ ਹੀ ਰਹਿੰਦੇ ਨੇ ਯਾਰ ਇੱਥੇ ਤਾਂ। ਆਹ ਥਾਵਾਂ ਦੇ ਉੱਤੇ ਤਾਂ ਵਾਧੂ ਬਾਈਕਰ ਮਿਲਦੇ ਨੇ, ਜਦੋਂ ਮੈਂ ਜੰਸਕਾਰ ਵੈਲੀ ਘੁੰਮ ਕੇ ਆਇਆ ਉੱਥੇ ਮੈਂ ਇਕੱਲਾ ਹੀ ਸੀ, ਕੋਈ ਨਹੀਂ ਸੀ ਨੇੜੇ ਤੇੜੇ, ਨਾ ਉੱਥੇ ਕੋਈ ਰੋਡ ਸੀ। ਉਹ ਸਾਹਮਣੇ ਮੌਸਮ ਖਰਾਬ ਹੋਇਆ ਹੋਇਆ, ਉੱਧਰ ਪਹਾੜਾਂ 'ਤੇ ਬਰਫ਼ ਪਈ ਹੋਈ ਆ, ਚੰਦ ਨਿਕਲਿਆ ਆ। ਵੈਸੇ ਮੇਰੇ ਕੋਲ 2 ਕੈਨੀਆਂ ਭਰੀਆਂ ਪਈਆਂ ਨੇ ਕਮਰੇ 'ਚ ਤੇਲ ਵਾਲੀਆਂ, ਮਤਲਬ 8 ਲੀਟਰ ਤੇਲ ਉਹਦੇ ਵਿੱਚ ਹੈਗਾ। ਅਤੇ ਇੱਥੇ ਸਾਹਮਣੇ ਲਿਖਿਆ ਹੋਇਆ ਵਿਊ ਪੁਆਇੰਟ ਸੈਂਡ ਡੂਨਸ, ਅਤੇ ਰੌਲਾ ਪਤਾ ਕੀ ਇੱਧਰਲੇ ਪਾਸੇ ਪਰ ਲੈ ਕੇ ਕਿਸੇ ਨੂੰ ਨਹੀਂ ਆਉਂਦੇ, ਜਿਵੇਂ ਜੀਪ ਸਫਾਰੀ ਹੁੰਦੀ ਆ ਉੱਧਰ, ਇੱਧਰ ਜੀਪ ਸਫਾਰੀ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ। ਉਨੇ ਕੁ ਥੋੜ੍ਹੇ ਜਿਹੇ 2 ਕਿੱਲਿਆਂ ਦੇ ਵਿੱਚ ਗੇੜਾ ਕਢਾ ਦੇਣਗੇ ਬੋਤੇ ਨਾਲ, ਬਸ ਉਹੀ ਆ ਇੱਥੋਂ ਸਾਰਾ ਵਿਊ ਪੁਆਇੰਟ ਆ, ਸਾਰਾ ਰੇਗਿਸਤਾਨ ਜਿੰਨਾ ਕੁ ਵੀ ਆ ਉਨਾ ਕੁ ਦਿਖਦਾ ਇੱਥੋਂ। 6:30 ਹੋਏ ਨੇ ਹਜੇ, ਹਨੇਰਾ ਹੋ ਗਿਆ, ਫਿਰ ਵੀ ਠੰਡ ਵਾਲਾ ਕੰਮ ਆਉਣਾ ਇੱਧਰ, ਜਿਵੇਂ ਸਰਦੀਆਂ 'ਚ ਆਪਣੇ ਹੋ ਜਾਂਦਾ। ਅਤੇ ਬਸ ਹੁਣ ਆਪਾਂ ਪੈਟਰੋਲ ਪੰਪ ਦੇਖਣਾ, ਡਿਸਕਿਟ ਦੇ ਵਿੱਚ ਨੋਟ ਕਰ ਲਿਓ ਭਾਈ, ਕਦੇ ਤੁਸੀਂ ਆਉਣੇ ਹੋ ਤਾਂ ਕੈਨੀਆਂ ਵਗੈਰਾ ਭਰਾਉਣ ਦੀ ਲੋੜ ਨਹੀਂ, ਡਿਸਕਿਟ ਦੇ ਵਿੱਚ ਤੁਹਾਨੂੰ ਪੈਟਰੋਲ ਪੰਪ ਮਿਲ ਜੂਗਾ। ਮੈਂ ਵੀ ਮਤਲਬ ਨੋਟ ਕਰ ਲਿਆ ਚੀਜ਼ਾਂ ਨੂੰ, ਮੈਂ ਪਹਿਲੀ ਵਾਰੀ ਵਿਜ਼ਿਟ ਕੀਤਾ। ਠੰਡ ਹੋਣ ਕਰਕੇ ਨਾ ਯਾਰ ਠੰਡੀ ਹਵਾ ਵੱਜਦੀ ਆ, ਕੈਮਰਾ ਆਪਣੇ ਆਪ ਬੰਦ ਹੋਈ ਜਾਂਦਾ ਬੈਟਰੀਆਂ 'ਤੇ, ਫਿਰ ਅਸਰ ਪੈਂਦਾ ਨਾ ਜ਼ਿਆਦਾ ਠੰਡ ਦਾ, ਅਤੇ 2 ਮਿੰਟ ਚੱਲਦਾ ਨਾਲ ਦੀ ਨਾਲ ਬੰਦ ਹੋ ਜਾਂਦਾ। 104 ਰੁਪਏ ਲੀਟਰ ਤੇਲ ਆ। ਉਹ ਹਵਾ ਵਾਲਾ ਚਲਤਾ ਆਪਕਾ ਯਾਰ ਬਾਈ, 9.5 ਲੀਟਰ ਹੈ ਨਾ, 104 ਰੁਪਏ ਲੀਟਰ ਤੇਲ ਆ ਇੱਥੇ। ਹੋ ਜਾਂਦਾ ਬੰਦ ਹੋ ਜਾਂਦਾ ਠੰਡ ਨਾਲ, ਬੈਟਰੀਆਂ ਸੁੰਗੜਨ ਲੱਗ ਗਈਆਂ ਇਹਦੀਆਂ। ਅੱਗੇ ਜੇ ਆਪਾਂ ਜ਼ਿਆਦਾ ਠੰਡ 'ਚ ਜਾਵਾਂਗੇ ਉੱਥੇ ਨਾ ਤੰਗ ਕਰੀ ਜਾਵੇ, ਸਿੱਧੀ ਹਵਾ ਵੱਜ ਰਹੀ ਹੈ ਨਾ ਹੁਣ, ਸ਼ਾਮ ਦਾ ਟਾਈਮ ਆ। ਤਾਮਿਲਨਾਡੂ ਤੋਂ ਮਿਲਿਆ ਸੀ ਬਾਈਕ ਜਿਹੜੀ ਆਪਣੇ ਨਾਲ ਗੱਡੀ ਲਿਆ ਕੇ ਲਾਈ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਉਹ ਕਹਿੰਦਾ ਮੈਂ ਵੀ ਸੇਮ ਪਲੇਸ 'ਤੇ ਜਾਣਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਜੀ ਤੁਹਾਡੀ ਗੱਡੀ ਪਿਛਲੇ 2 ਦਿਨਾਂ ਤੋਂ ਮੈਂ ਨੋਟ ਕਰ ਰਿਹਾ, ਅੱਗੇ ਪਿੱਛੇ 6:40 ਹੋ ਗਏ, 900 ਰੁਪਏ ਦਾ ਤੇਲ ਪੈ ਗਿਆ। ਅਤੇ ਕੱਲ੍ਹ ਨੂੰ ਆਪਾਂ ਜਿੱਧਰ ਜਾਣਾ ਮੈਂ ਪੈਟਰੋਲ ਪੰਪ ਵਾਲੇ ਬਾਈ ਤੋਂ ਪੁੱਛ ਲਿਆ, ਬਾਈ ਕਹਿੰਦਾ ਉੱਧਰ ਵੀ ਤੁਹਾਨੂੰ ਤੇਲ ਮਿਲ ਜੂਗਾ, ਮਤਲਬ ਫਿਲਹਾਲ ਹੁਣ ਆਪਾਂ ਨੂੰ ਕੋਈ ਐਡੀ ਟੈਨਸ਼ਨ ਹੈ। ਲਿਆਓ ਸਰੋਂ ਦਾ ਤੇਲ ਕੌਲਿਆਂ 'ਤੇ ਪਾਓ ਸਾਹਿਬ ਜੀ, ਬੋਤਿਆਂ 'ਤੇ ਬਹਿ ਕੇ ਆਏ ਨੇ, ਬੋਤਿਆਂ ਵਾਲੇ ਸਰਦਾਰ ਆ ਗਏ। ਲਓ ਜੀ, ਲਓ ਜੀ, ਰੂਮ ਦੇ ਵਿੱਚ ਆਪਾਂ ਆ ਗਏ ਹਾਂ। ਵੀਡੀਓ ਸ਼ਾਇਦ ਥੋੜ੍ਹੀ ਛੋਟੀ ਹੋਵੇ ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਸੀ ਯਾਰ, ਜਦੋਂ ਕੈਮਰੇ 'ਤੇ ਹਵਾ ਵੱਜਦੀ ਸੀ ਨਾ ਠੰਡੀ, ਕੈਮਰਾ ਆਪਣੇ ਆਪ ਬੰਦ ਹੋਈ ਜਾਂਦਾ ਸੀ। ਮੈਂ ਬਹੁਤ ਵਾਰੀ ਔਨ ਕੀਤਾ ਫਿਰ ਬੰਦ ਹੋ ਜਾਂਦਾ ਸੀ, ਕਿਉਂਕਿ ਠੰਡ ਦੇ ਵਿੱਚ ਹੋਵੇ ਚਾਹੇ ਗਰਮੀ ਦੇ ਵਿੱਚ ਹੋਵੇ ਬੈਟਰੀ ਸੁਟੇਬਲ ਨਹੀਂ ਹੁੰਦੀ, ਇਹਨੂੰ ਨੋਰਮਲ ਜਿਹਾ ਟੈਂਪਰੇਚਰ ਚਾਹੀਦਾ ਹੁੰਦਾ। ਗਰਮੀ ਆ ਤਾਂ ਫਿਰ ਇਹ ਹੀਟ ਕਰ ਜਾਂਦੇ ਨੇ ਕੈਮਰੇ, ਜੇ ਠੰਡ ਆ ਫਿਰ ਇਉਂ ਬੈਟਰੀ ਸੁੰਗੜ ਜਾਂਦੀ ਆ, ਲੋਅ ਕਰ ਜਾਂਦੇ ਨੇ, ਹੈ ਨਾ, ਮਤਲਬ ਨੋਰਮਲ ਟੈਂਪਰੇਚਰ ਚਾਹੀਦਾ, ਤਾਂ ਕਰਕੇ ਵੀਡੀਓ ਛੋਟੀ ਆ। ਇਹ ਅੱਜ ਤੁਹਾਨੂੰ ਆਪਾਂ ਦਿਖਾਏ ਸੀ ਅਫਗਾਨੀ ਬੋਤੇ, ਇਹਨਾਂ ਬਾਰੇ ਜਿੰਨਾ ਕੁ ਆਪਾਂ ਨੂੰ ਪਤਾ ਸੀ, ਜਿੰਨਾ ਕੁ ਉਹਨਾਂ ਨੇ ਦੱਸਿਆ ਉਨੀ ਕੁ ਤੁਹਾਨੂੰ ਗੱਲਬਾਤ ਦੱਸਤੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਡਿਸਕਿਟ ਦੇ ਵਿੱਚ ਅੱਜ ਆਪਣੀ ਇਹ ਆਖਰੀ ਰਾਤ ਆ,
ठीक है। बाकी मैं तुम नैटवर्क बारे दसना भुल गया, उत्थे नैटवर्क हैगे सी, एयरटेल चलता सी उत्थे, जिथे लास्ट पिंड कल वाली वीडियो दे विच तुहानू दिखाया सी, है ना, वह चलो सानू अज गल दसती। बाकी इत्थे नैटवर्क की प्रॉब्लम ओके आ, बिल्कुल किसी तरह की कोई प्रॉब्लम नहीं हैगी नैटवर्क की इस जगह के उत्ते। नवी वीडियो के नाल कल फिर मिलते हैं, इस वीडियो में वो तो वो शेयर कर दिओ। तो रात को नहा के पै जाता हूँ मैं, दिन सवेरे नहीं नहाँगा मैं, सवेरे मैं तो नहीं नहाँगा क्योंकि सवेरे जो नहा के आप फिर मोटरसाइकिल जावे फिर हवा लगेगी, जो लागी एक बार ठंड फिर मुड़ के लौट नहीं आना कम, तो करके फिर रात को नहा के पै जाने, सवेरे हाथ मूँह धो के आप अगे चाले पा देने होंगे। इस वीडियो में वो तो वो शेयर कर दो। वाहगुरू जी का खालसा, वाहगुरू जी की फतेह।